अस्सलाम वालेकुम, सत श्री अकाल। इस वक्त जी असी मौजूद हाँ एक बार फिर ज़िला शेखुपुरा ते तहसील शरकपुर ते एक बजुर्ग सानू इत्थे मिले ने जेड़े चढ़दे पंजाब तो जिन्हां दा ताल्लुक है ते उन्हां कोलों पुछने आ कि उन्हां वंड दियां पीड़ां किवें अपने पिंडे ते हटाइयां। जंपल कित्थों दी है? ਜੰਪਾਲ ਮੇਰੀ ਪਠਾਨਕੋਟ, ਉਹ ਉੱਥੇ ਆਪਣੇ ਪਿੰਡ ਦੀ ਹੈ। ਚੜ੍ਹਦੇ ਪੰਜਾਬ ਇੰਡੀਆ ਤੋਂ ਹੈ? ਹਾਂ। ਕਿਹੜਾ ਜ਼ਿਲ੍ਹਾ ਕਿਹੜਾ ਸੀ ਤੁਹਾਡਾ? ਗੁਰਦਾਸਪੁਰ, ਤਹਿਸੀਲ ਪਠਾਨਕੋਟ ਸੀ। ਤੇ ਪਿੰਡ? ਪਿੰਡ ਗੁਜਰੇੜ। ਗੁਜਰੇੜ ਗੁਜਰੇੜ ਗੁਜਰੇੜ। ਤੇ ਇਹਦੇ ਆਲ ਦੁਆਲੇ ਤੋਂ ਕੋਈ ਪਿੰਡਾਂ ਦੇ ਨਾਂ ਹੁੰਦੇ ਜੇ? ਹਾਂ ਆਉਂਦੇ ਹਨ। ਦੱਸੋ। ਉਹ ਜੀਜਪੁਰ। ਅੱਛਾ, ਫਿਰ ਜੀਜਪੁਰ ਦੇ ਅੰਦਰ ਆ ਗਿਆ। फिरोजपुर तो बाद कोई अगे रावी ही। अच्छा, अगे रावी सी। हाँ, अगे अगे पिंड कोई नहीं। अच्छा, पिछे नू पिछा नू आया था ना। अच्छा, खाली साइड दे ओ केड़े सन? दिमाग भी खराब बंदे लोग गुजारा किया। चलो ये असि पुछने अगे भरा किन्ने हो तुसी? अपने मां प्यो को नहीं सुन रहे? मां प्यो दे नसे भज गए ना पहले? नहीं, वो ते 47 जे नसे भजे ने ना। हले उथे जदों उथे रहे आ ओदे पहला ओ गल दसो। ओ मेरा बाप सी। अच्छा, ते इक मेरी माई सी। अच्छा, ओ फौत हो गए उथे ही? हां नहीं, हां प्यो इथे फौत हो जान के ना वालदा मेरी उथे फौत हो गए। अच्छा, ओदे उम्र भी थोड़ी मेरी 4.5 साल दसो। हां ओदो मां फौत हो गई। हां। अच्छा अच्छा, मैनू दसो होर बरादरियां केड़ियां हैं पिंड च? पिंड ज्यादा डूंग सन। डूंग? डूंग डूंग। अच्छा, माशे कहने हैं। अच्छा, लिखने पढ़ने दे डूंग आंदे ने। अच्छा, ये उते करीबन उस पिंड च एहो ज्यादा सन साडे पिंड च। अच्छा, और ओरा पता जेड़े हैं उधर कई बरादरियां सन। अच्छा, रोजपुर होया, जीजपुर होया। अच्छा, खजौर होया। फकीर मोहम्मद अगला बंदा ही परिया दा? नंबरदार केड़ा ही पिंड दा? नंबरदार जिहड़ा साडे पिंड दा सी गोपाल सी। गोपाल सिख सी के मुसलमान सी? हिंदू। हिंदू सी गोपाल। अच्छा, ए उना दे मैं डंगर डंगर चारदा सी। अच्छा, तुसी उना डंगर गोपाल दे हैं? हां। अच्छा, ते फिर बाद जे फड़या गोपाल दे मुंडे किन्ने सन? ओदा ओदी शादी नहीं सी होई है। तुसी गोपाल दे मुंडे चार डंगर चारदे सो हैं? हां। अच्छा, ते गोपाल दे कोई भरा? भरा प्यो दा पटवारी सी। की नाम सी ओदा?
सरने सिंह जी भर कोई याद नहीं है। याद नहीं है उसे कोई खतरिया दुकान पिंड च ना कोई दुकान नहीं सी। अच्छा छोटा पिंड सी। अच्छा पिंड च कोई स्कूल है सी नहीं शिजानपुर सी स्कूल आई स्कूल निका स्कूल शिजानपुर किन्नी दूर सी पिंड तो शिजानपुर मील को पैंदा सी एक को मील पैंदा पिंडो मुंडे उथे जांदे हन पढ़न वास्ते हां ओ बल्कि पिछो भी आंदे हन रवी वालों। अच्छा जेड़े उथे ही पढ़न उथे जांदे हन। अच्छा ओ इको स्कूल सी बड़ा। अच्छा इको बोले भी उथे अस्पताल सी सरकारी। अच्छा ओ भी उथे ते पिंड दा नंबर हर एक ही सी बस हां जी पिंड दा नंबरदार एक ही सी बस इको। अच्छा गोपाल जड़ा दसया गोपाल सही है एदा अब्बा पटवारी सी पटवारी। अच्छा कोई खतरियां दा मुंडा या कोई सिखा दा मुंडा कोई तुहाडा है सी दोस्त तुहाडा हाणी है सी जिहड़ा तुहाडे नाल डंगर चारदा होवे हां हां ओ ते हाणी ते बड़े सन पर नहीं भुल भल गए ना नू भुल गए ना। अच्छा हाणी है सन ओ डंगर चारदे रहने नाल। जो पाकिस्तान बन गया उस तो बाद फिर महाराज राजा आ गए चले असि गल बाद करने पहला मैं दसो कि उत्थे कोई जेड़े मुंडे तुहाडे नाल खेडदे हन कोई नानू नहीं आउंदा नानू आंदा कोई नहीं निके निके बचुंगड़े सी कोई मेला केड़ा लगदा सी नेड़े मेले ओह जेड़ा तुहानू दस्सिया केड़ा दुबारा दशहरा दशहरा लगदा सी मेला जांदे सो आ की खेडां हुंदियां हन उत्थे मेले ते खूहां दी पता लगा कि हुण इत्थे नहीं रहना असां जाणा इत्थों ते गोपाल हरां नूं कैसा सलू ओह तुहानूं डकदे हन कि रवो इत्थे आ जांदे हन ठीक टुर जाओ किसी ने जी बस ਲੋਕੋ ਧਾੜ ਪੈ ਗਈ ਦੱਸੋ ਭੱਜੀ ਪਈ ਨਾ ਕਿ ਨਾ ਦੱਸਿਆ ਨਾ ਦਸਾਇਆ। ਅੱਛਾ ਉਹ ਜਿਹੜੇ ਫਿਰ ਕੁਦਰ ਖੁਦਾ ਦੀ ਮੀਂਹ ਲੱਗ ਗਿਆ। ਅੱਛਾ ਨਿਕਾ ਨਿਕਾ। ਅੱਛਾ ਉਹ ਜਿਹਨੇ ਲੋਕੀ ਲੁਕ ਜਾਣ ਵੇਲੇ ਬੋਲੇ ਜੋ ਕਮਾਦਿਆਂ ਚ। ਅੱਛਾ ਤੇ ਰਾਤ ਨੂੰ ਸਫ਼ਰ ਕਰਨ। ਅੱਛਾ ਚਾਹੇ ਉਹ ਪੁੱਠੇ ਰਸਤੇ ਪੈ ਗਏ ਤੇ ਪਾਸੇ ਸਿੱਧੇ ਰਸਤੇ ਪੈ। ਨਹੀਂ ਜਦੋਂ ਤੁਸੀਂ ਉੱਥੋਂ ਨਿਕਲੇ ਹੋ ਆਪਣੇ ਅੱਬੂ ਦੇ ਨਾਲ ਨਿਕਲੇ ਸੋ ਉੱਥੋਂ। ਨਹੀਂ ਹਾਂ ਮੈਂ ਉੱਥੇ ਰਹਿ ਗਏ ਸੀ। ਤੁਸੀਂ ਉੱਥੇ ਰਹਿ ਗਏ ਸੋ ਤੇ ਅੱਬੂ ਆ ਗਏ ਸਨ। ਅੱਬੂ ਆ ਗਏ ਉਹ ਰਾਵੀ ਟੱਪ ਗਏ। ਅੱਛਾ ਤੁਸੀਂ ਉਦੋਂ ਕਿੱਥੇ ਸੋ ਜਦੋਂ ਅੱਬੂ ਉੱਥੋਂ ਨਿਕਲੇ ਨੇ ਤੇ ਤੁਹਾਨੂੰ ਲੱਭੇ ਨਹੀਂ? ਉਹਨਾਂ ਦੇ ਡੰਗਰ ਚਾਰਦਾ ਸੀ। ਅੱਛਾ ਤੇ ਪਿੱਛੋਂ ਇਹ ਵਾਪਸ ਆ ਗਏ ਇੱਧਰ ਆ ਗਏ ਪਾਕਿਸਤਾਨ? ਇਹ ਪਾਕਿਸਤਾਨ ਚ ਆ ਗਏ। ਜੇ ਤੁਸੀਂ ਵਾਪਸ ਘਰ ਆਏ ਤੇ ਤੁਹਾਨੂੰ ਪਤਾ ਲੱਗਾ? ਹਾਂਜੀ। ਫਿਰ ਕਿਹਦੇ ਕੋਲ ਰਹੇ ਉੱਥੇ ਤੁਸੀਂ? ਫਿਰ ਉਹਨਾਂ ਕੋਲ ਨਾ ਜਿਹੜਾ ਗੋਪਾਲ ਹੀ ਦੱਸਿਆ। ਆਹੋ ਇਹ ਰਾਜਪੂਰ ਸਣੇ ਜੀ। ਅੱਛਾ ਤੇ ਇਹਨਾਂ ਦੇ ਘਰ ਸਨ ਤਿੰਨ ਚਾਰ ਚੰਗੇ ਤਗੜੇ ਬੰਦੇ ਹਨ। ਅੱਛਾ ਕਿੰਨਾ ਚਿਰ ਰਹੇ ਉੱਥੇ? ਮੈਂ ਸੰਤਾਲੀ ਤੋਂ ਯਾਦ ਨਹੀਂ ਰਿਹਾ ਮੈਨੂੰ ਕਿਹੜਾ ਸਾਂਝੀ ਜਦੋਂ ਫੜਿਆ ਗਿਆ ਮੈਂ। ਅੱਛਾ ਤਕਰੀਬਨ ਅੰਦਾਜ਼ਾ ਮੇਰਾ ਜਟਕਾ ਹੀ ਕੋਈ ਪੰਜ ਛੇ ਸਾਲ ਤੋਂ ਬਾਅਦ ਫੜਿਆ ਗਿਆ ਮੈਂ। ਪੰਜ ਛੇ ਸਾਲ ਉੱਥੇ ਹੀ ਰਹੇ ਹੋ? ਹਾਂ ਉੱਥੇ ਹੀ ਰਹੇ ਉਹਨਾਂ ਬਾਬਾ ਉਹਨਾਂ ਚੌਧਰੀਆਂ ਕੋਲ। ਤੇ ਉੱਥੇ ਕਿਸੇ ਨੇ ਤੁਹਾਨੂੰ ਉੱਥੇ ਕੋਈ ਆਂਦਾ ਨਹੀਂ ਸੀ ਪਿੰਡ 'ਚ ਕਿ ਇਹ ਤੇ ਮੁਸਲਿਆਂ ਦਾ ਮੁੰਡਾ ਇਹਨੂੰ ਹਾਂ ਨਹੀਂ ਜ਼ਿੰਦਾ ਛੱਡਣਾ? ਬਾਕੀ ਫੜਿਆ ਗਿਆ ਸੀ ਕਾਫਲਾ ਜਾ ਰਿਹਾ ਸੀ। ਅੱਛਾ ਹਿੰਦੂਆਂ ਦਾ ਉਦੋਂ ਫੜਿਆ ਉਹਨਾਂ ਨੂੰ ਗੋਟਿਆਂ ਉਹਨਾਂ ਨੂੰ। ਅੱਛਾ ਮੁਸਲਮਾਨਾਂ ਦਾ ਮੁੰਡਾ। ਅੱਛਾ ਔਰ ਰੱਬ ਦੀ ਕੁਦਰਤ ਬਚਾਉਣ ਵਾਲੀ ਉਹ ਮੁੰਡੇ ਜਿਹੜੇ ਮੇਰੇ ਨਾਲ ਦੇ ਹਨ ਆਹੋ ਉਹ ਸਿੱਖ ਦੇ ਦੁਆਲੇ ਪੈ ਗਏ। ਅੱਛਾ ਉਹਦੀ ਤਲਵਾਰ ਵੀ ਖੋਲੀ ਹੋਣਾ। ਅੱਛਾ ਤਲਵਾਰ ਖੋ ਕੇ ਨੱਸ ਗਏ। ਪਰ ਜਿਹੜੇ ਨਾਲ ਦੇ ਤੁਹਾਡੇ ਮੁੰਡੇ ਹਨ ਇਹ ਸਿੱਖ ਸਨ ਜਾਂ ਮੁਸਲੇ ਸਨ? ਇਹ ਨੂੰ ਸਨ ਨਾਸ਼ੇ ਤੇ ਚਾਂਗ ਇਹ ਤਿੰਨ ਚਾਰ ਬਰਾਦਰੀ ਹਨ। ਨਹੀਂ ਇਹ ਮੁਸਲਮਾਨਾਂ ਦੇ ਮੁੰਡੇ ਹਨ ਜਾਂ ਸਿੱਖਾਂ ਦੇ? ਨਹੀਂ ਨਹੀਂ ਹਾਂ ਹਿੰਦੂਆਂ ਦੇ। ਅੱਛਾ ਤੁਹਾਡੇ ਬੇਲੀ ਸਨ? ਆਹੋ ਬੇਲੀ ਇਕੱਠੇ ਜੀ ਇੱਕੋ ਪਿੰਡ ਦੇ ਰਹਿੰਦੇ। ਇਹ ਜਦੋਂ ਉਹ ਸਿੱਖ ਤੁਹਾਨੂੰ ਉਹ ਮਾਰਨ ਲੱਗਾ ਤੇ ਇਹ ਤੁਹਾਡੇ ਪਿੰਡ ਦੇ ਦੋਸਤਾਂ ਨੇ ਤੁਹਾਨੂੰ ਬਚਾਇਆ? ਫਿਰ ਆ ਜੀ ਉਹਨੇ ਤਲਵਾਰ ਖੋਲੀ ਉਹਦੀ। ਉਹ ਮੁੰਡਿਆਂ ਦੇ ਨਾਂ ਹੁੰਦੇ ਜਿਹੜੇ ਨਾਲ ਦੇ ਸਨ ਮੁੰਡੇ? ਨਹੀਂ ਕੋਈ ਨਹੀਂ ਆਂਦੇ। ਯਾਦ ਨਹੀਂ ਆ? ਹੈ ਬੇਲੀ ਸਨ? ਹੈ ਆ ਬੇਲੀ। ਅੱਛਾ ਉਹਨਾਂ ਤਲਵਾਰ ਖੋਲੀ ਫਿਰ? ਫਿਰ ਉਹ ਪਤਾ ਨਾ ਸੀਗੇ। ਅੱਛਾ ਉਹਨੂੰ ਖਤਰਾ ਪੈ ਗਿਆ ਕੰਮ ਖਰਾਬ ਹੋ ਗਿਆ ਇਹ ਤੇ ਮੈਨੂੰ ਮਾਰ ਦੇਣਗੇ ਹੁਣ। ਅੱਛਾ ਉਹ ਮੈਨੂੰ ਕਹੇ ਮੈਂ ਤੇ
ਕੀਤੀ ਉਹਨੇ ਕਹਿੰਦਾ ਮੇਰੀ ਤਲਵਾਰ ਲਾ ਦੇ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਅੱਛਾ ਤੇ ਉਹ ਫਿਰ ਉਹ ਉਹਨਾਂ ਮੁੰਡਿਆ ਗਿਆ ਰੱਬ ਘੁਆਂਦਾ ਸੀ ਹਾਂ ਸਹੀ ਹੈ ਸਹੀ ਉਹ ਕਹਿਣ ਲੱਗੇ ਇਹਨੂੰ 2 ਕਿੱਲੇ ਜਾਣ ਦੇ ਪਰਾਂ ਅੱਛਾ ਤੇ ਫਿਰ ਤਲਵਾਰ ਦੇਵਾਂਗੇ ਤੇ ਆਹਾ ਤੇ ਉਹਨੇ ਕਿਹਾ ਠੀਕ ਹੈ ਅੱਛਾ ਮੈਂ 2 ਮੈਨੂੰ ਮੈਂ ਕਹਿਣ ਲੱਗਾ ਜਾ ਉਹਨੂੰ ਅੱਛਾ 2 ਕਿੱਲੇ ਮੈਂ ਪਰਾਂ ਚਲਾ ਗਿਆ ਅੱਛਾ ਤੇ ਫਿਰ ਤਲਵਾਰ ਉਹਨਾਂ ਦੇ ਦਿੱਤੀ ਅੱਛਾ ਉਹਨਾਂ ਦੱਸਿਆ ਵੀ ਜੇ ਭੱਜਿਆ ਵੀ ਚਾਹ ਵੀ ਰਲ ਪਾਂਗੇ ਨਾ ਸਹੀ ਹੈ ਸਹੀ ਹੈ ਰੱਬ ਰੱਬ ਕਰ ਰੱਬ ਨੇ ਬਿਲਕੁਲ ਬਿਲਕੁਲ ਅੱਛਾ ਫਿਰ ਤੁਹਾਡੇ ਦੋਸਤਾਂ ਨੇ ਤੁਹਾਨੂੰ ਬਚਾਇਆ ਤੇ ਉਹ ਅੱਜ ਦੀ ਕਰੋ ਮੁੰਡੇ ਤੁਹਾਨੂੰ ਭੁੱਲੇ ਨਹੀਂ ਨਹੀਂ ਮੁੰਡੇ ਨਹੀਂ ਭੁੱਲੇ ਨਾ ਭੁੱਲ ਗਏ ਨੇ ਨਾ ਭੁੱਲ ਗਏ ਨੇ ਪਰ ਮੁੰਡੇ ਨਹੀਂ ਭੁੱਲੇ ਹੈ ਆਹ ਅੱਛਾ ਤੇ ਉਹਨਾਂ ਨੂੰ ਅੱਜ ਮਿਲਣ ਨੂੰ ਦਿਲ ਕਰਦਾ ਜੀ ਉਹਨਾਂ ਮੁੰਡਿਆਂ ਨੂੰ ਕਰਦਾ ਉਹਨੂੰ ਕੌਣ ਇੰਨਾ ਪੈਸੇ ਲਾਵੇ ਨਹੀਂ ਹੁੰਦੇ ਨੇ ਕੋਲ ਹਾਂ ਸੁਨਾ ਜੀ ਘਾਟ ਅੱਬਲ ਦਾ ਸਾਡਾ ਬੰਦ ਹੈ ਪਠਾਨਕੋਟ ਦਾ ਬੰਦ ਹੈ ਅੱਛਾ ਵੀਜ਼ਾ ਬੰਦ ਹੈ ਅੱਛਾ ਪਹਿਲੇ ਇੱਕ ਦੋ ਵਾਰੀ ਮੈਂ ਪੁੱਛਿਆ ਸੀ ਕਹਿੰਦੇ ਨਹੀਂ ਵੀਜ਼ਾ ਬੰਦ ਹੈ ਪਠਾਨਕੋਟ ਦਾ ਅੱਛਾ ਤੇ ਕਦੀ ਰਾਬਤਾ ਹੋਇਆ ਜੀ ਉੱਥੇ ਨਹੀਂ ਨਹੀਂ ਅੱਛਾ ਅੱਛਾ ਫਿਰ ਜਦੋਂ ਉਹਨਾਂ ਤੁਹਾਨੂੰ ਬਚਾ ਲਿਆ ਤੇ ਫਿਰ ਤੁਸੀਂ ਉੱਥੇ ਗੋਪਾਲ ਦੇ ਕੋਲ 6 ਸਾਲ ਰਹੇ ਤੇ ਫਿਰ ਆਏ ਕਿਵੇਂ ਇੱਥੇ ਆਏ ਸੁਣਾ ਇੱਧਰੋਂ ਟੀਮਾਂ ਬਣੀਆਂ ਗਵਰਨਮੈਂਟ ਦੀਆਂ ਅੱਛਾ ਇੱਧਰੋਂ ਹਿੰਦੂ ਫੜੇ ਜਾਂਦੇ ਹਨ ਅੱਛਾ ਉੱਧਰੋਂ ਮੁਸਲਮਾਨ ਫੜੇ ਜਾਂਦੇ ਆਪਸ ਵਿੱਚ ਵਟਾ ਲੈਂਦੇ ਹਨ ਇਹ ਹੁੰਦਾ ਜੀ ਫਿਰ ਤਬਾਦਲਾ ਅੱਛਾ ਵਾਗੇ ਅੱਛਾ ਜਿੰਨੇ ਉਹ ਮੁਸਲਮਾਨ ਦਿੰਦੇ ਉਹਨੇ ਉਹ ਹਿੰਦੂ ਇੱਧਰੋਂ ਚਲਾ ਜਾਂਦੇ ਇੱਧਰੋਂ ਟੁੱਟ ਜਾਂਦੇ ਸਹੀ ਹੈ ਕੰਮ ਜੇ ਬੜੇ ਧੱਕੇ ਖਾਦੇ ਜੇਲ ਕੈਂਪ ਸਣ ਭੈਣ ਚ ਅੱਜ ਬਾਟਾ ਮਿਲਣਾ ਬੁਰਾ ਹਾਲ ਦੇ ਬੰਕੇ ਜੜੇ ਕਿੱਥੇ ਰਹੇ ਕੈਂਪ ਚ ਕਿੱਥੇ ਰਹੇ ਰਹੇ ਤੁਸੀਂ ਅੰਮ੍ਰਿਤਸਰ ਅੱਛਾ ਅੰਮ੍ਰਿਤਸਰ ਤੋਂ ਬਾਅਦ ਫਿਰ ਨਹੀਂ ਜਦੋਂ ਤੁਹਾਨੂੰ ਇੱਥੋਂ ਹਿੰਦੂ ਮੁੰਡੇ ਤੇ ਉਧਰੋਂ ਮੁਸਲਮਾਨ ਮੁੰਡਿਆਂ ਨੂੰ ਉਹ ਮਿਲਟਰੀ ਜਦੋਂ ਇਕੱਠਿਆਂ ਕਰਦੀ ਸੀ ਤੇ ਤੁਹਾਨੂੰ ਗੋਪਾਲ ਹੋਰਾਂ ਕਿਹਾ ਨਹੀਂ ਕਿ ਤੂੰ ਇੱਥੇ ਹੀ ਰਹਿ ਲੈ ਨਹੀਂ ਉਹਨਾਂ ਨੂੰ ਉਹ ਕਿਹਾ ਨਹੀਂ ਉਹਨਾਂ ਅੱਛਾ ਉਹਨਾਂ ਨੇ ਦੇਖੋ ਇਹ ਸਾਨੂੰ ਮੁਕਰ ਦਾ ਨੌਕਰ ਮਿਲਿਆ ਨਾ ਦੇਣਾ ਨਾ ਕੋਈ ਲੈਣਾ ਅੱਛਾ ਰੋਟੀ ਖਾ ਲਈ ਡੰਗਰ ਚਾਰ ਲੈ ਤੇ ਸਲੂਕ ਕੈਸਾ ਸਲੂਕ ਕਰਦੇ ਹਨ ਤੁਹਾਡਾ ਜਿਉਂ 6 ਸਾਲ ਕਰੇ ਸਲੂਕ ਹੈ ਠੀਕ ਜੀ ਅੱਛਾ ਹਾਂ ਅੱਛਾ ਸਲੂਕ ਠਾਇ ਤੇ ਤੁਹਾਨੂੰ ਯਾਦ ਨਹੀਂ ਸਨ ਹੁੰਦੇ ਕਿ ਮੇਰੇ ਮਾਂ ਪਿਓ ਉਧਰ ਟੁਰ ਗਏ ਨੇ ਮੈਂ ਇਕੱਲਾ ਇੱਥੇ ਰਹਿ ਗਿਆ ਵਾਂ ਨਾ ਪਤਾ ਰਾਤਾਂ ਨੂੰ ਉੱਠ ਰਹੋਂਦੇ ਸੋ ਬੜੇ ਬੜੇ ਔਖੇ ਔਖਾ ਟਾਈਮ ਸੀ ਹੈ ਲਾਹੌਰ ਆ ਗਿਆ ਮੈਨੂੰ ਪੁੱਛਣ ਲੱਗੇ ਤੇਰੇ ਮਾਂ ਪਿਓ ਕਿੱਥੇ ਨੇ ਅੱਛਾ ਕਿ ਮੈਨੂੰ ਕੀ ਪਤਾ ਜੀ ਅੱਛਾ ਉਹ ਤਾਂ ਹਲਕੀ ਉਮਰ ਸੀ ਅੱਛਾ ਮੈਂ ਕਿਹਾ ਉਹ ਕੋਈ ਪਤਾ ਨੀ ਨਾ ਲੰਬੜਦਾਰ ਦਾ ਚਾਚਾ ਸੀ ਨਾ ਓਹਨੇ ਮੈਨੂੰ ਨਾ ਦੱਸਿਆ ਕਿ ਸਾਡੇ ਪਿੰਡ ਦੇ ਭਰਾਈ ਕੌਮ ਹੈ ਉਹ ਸ਼ਕਰਗੜ੍ਹ ਬੈਠੀ ਹੈ ਉਹ ਪਿੰਡ ਯਾਦ ਰੱਖੀ ਹੋਰ ਮੈਨੂੰ ਕੋਈ ਯਾਦ ਨਹੀਂ ਉੱਥੋਂ ਫਿਰ ਮੈਂ ਕੰਮ ਚ ਰਹਿੰਦੇ ਰਹਿੰਦੇ ਇੱਕ ਬੰਦੇ ਦੀ ਮਿਹਨਤ ਕੀਤੀ ਮੁੰਡੇ ਦੀ ਉਹ ਬਾਹਰ ਪੜ੍ਹਨ ਜਾਂਦਾ ਸੀ ਕੰਮ ਚ ਮੈਂ ਕਿਹਾ ਯਾਰ ਖਾਤੇ ਦੇ ਦੇ ਲਿਆ ਤਾ ਉਹਨੇ ਲਿਖਵਾਇਆ ਵੀ ਉਹ ਲਿਖਾਇਆ ਵੀ ਸੁਝਾਅ ਪੁੱਟ ਖੈਰ ਉਹ ਪਿੰਡ ਸਹੀ ਲਿਖਿਆ ਸੀ ਤੇ ਉਹ ਖਤ ਮਿਲ ਗਿਆ ਉਹਨਾਂ ਨੂੰ ਸ਼ਕਰਗੜ੍ਹ ਲਿਖਿਆ ਉਸੇ ਪਿੰਡ ਚ ਜਿਹੜਾ ਬੰਦੇ ਨੇ ਦੱਸਿਆ ਸੀ ਕਿ ਇੱਥੋਂ ਦੇ ਬੰਦੇ ਉੱਥੇ ਜਾ ਕੇ ਬੈਠੇ ਨੇ ਉਹਨਾਂ ਨੂੰ ਮਿਲ ਗਿਆ ਅੱਛਾ ਉੱਥੇ ਹੀ ਬੈਠੇ ਉਹਨਾਂ ਨੂੰ ਮੇਰੇ ਪਿਓ ਦਾ ਪਤਾ ਸੀ ਅੱਛਾ ਉਹਨਾਂ ਫਿਰ ਉਹ ਖਤ ਉੱਥੇ ਵਿਚਾਰਦਾ ਅੱਛਾ ਉਹ ਲਾਹੌਰ ਲੈ ਆਇਆ ਅੱਛਾ ਉਹਨੂੰ ਲੈ ਗਿਆ ਲੈ ਗਿਆ ਫਿਰ ਆ ਕੇ ਉਹਦੇ ਕੈਂਪ ਚੋਂ ਲੈ ਗਿਆ ਕੱਢਾ ਕੇ ਅੱਛਾ ਇਹਦੇ ਬਗਾਰ ਵਾਰਸ ਤੋਂ ਕਿਸੇ ਨੂੰ ਨਹੀਂ ਦਿੰਦੇ ਹੋ ਨਾ ਕੁੜੀ ਨਾ ਮੁੰਡਾ ਅੱਛਾ ਵਾਰਸ ਤੋਂ ਬਗੈਰ ਨਹੀਂ ਦਿੰਦੇ ਅੱਛਾ ਜੇਲ ਵਾਲੇ ਜਦੋਂ ਫਿਰ ਅੱਬੇ ਨੂੰ ਪਹਿਲੀ ਵਾਰੀ ਮਿਲੇ ਤੇ ਕੀ ਮਹਿਸੂਸ ਹੋਇਆ ਫਿਰ 6 ਵਰਿਆਂ ਬਾਅਦ ਉਮੀਦ ਵੀ ਨਹੀਂ ਸੀ ਹੈ ਮਿਲਣ ਦੀ ਤੇ ਫਿਰ ਅੱਬਾ ਜਦੋਂ ਮਿਲਿਆ ਤੇ ਕੀ ਮਹਿਸੂਸ ਹੋਇਆ ਮਹਿਸੂਸ ਰੋ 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 ਅੱਛਾ ਬਾਕੀ ਉਹ ਵੀ ਅੱਲਾ ਦੀ ਮਿਹਰਬਾਨੀ ਹੈ ਠੰਡ ਪੈ ਗਈ ਫਿਰ ਇੱਕ ਵਾਰੀ ਜਦੋਂ ਅੱਬੇ ਦੇ ਨਾਲ ਲੱਗਾ ਉਹਨੇ ਛੱਡਿਓ ਜੀ ਜੇਲ ਬਦਲ ਚੱਲਦੀ ਪਈ ਨਾ ਨਾਲ ਦਾ ਪਿੰਡ ਉਹਦੇ ਦੇ ਸਿੱਖ ਪੈ ਗਏ ਮਾਰ ਦਿੱਤੇ ਉਹ ਅੱਛਾ ਬੰਦੇ ਕਾਫੀ ਬੰਦੇ ਨੇ ਅੱਛਾ ਤੇ ਉਹ ਕੁੜੀ ਕੋਈ ਇਧਰ ਨੱਸ ਗਿਆ ਕੋਈ ਇਧਰ ਨੱਸ ਗਿਆ ਕੋਈ ਇਧਰ ਅੱਛਾ ਦੋ ਕੁੜੀਆਂ ਇੱਕ ਐਡੀ ਕੋ ਅੱਛਾ ਇੱਕ ਐਡੀ ਕੋ ਅੱਛਾ ਮੈਂ ਡੰਗਰ ਖੋਲੇ ਤੇ ਬਾਹਰ ਆਇਆ ਤੇ ਉਹ ਰੋਂਦੀ ਆਵਾਜ਼ ਆਈ ਮੈਂ ਗਿਆ ਦੇ ਕੇ
ਕੁੜੀਆਂ ਮੈਂ ਪਛਾਣ ਲਈਆਂ। ਅੱਛਾ ਪਿੰਡ ਦੇ ਨਾਲ ਪਿੰਡ ਨਾਲ ਦਾ ਪਿੰਡ ਸੀ, ਸਹੀ ਹੈ। ਉਹ ਫਿਰ ਮੈਂ ਉਹਦੇ ਜ਼ੋਰ ਸੀ ਜ਼ਬਰਦਸਤ, ਦੂਰੀ ਪਟੜੀ ਦੇ ਉਹ ਜਾਣਗੇ ਸਿੱਖ ਤਲਾਰਾਂ ਛਵੀਆਂ ਜੇ ਬੋਲ ਤੇ ਉਰਲੀ ਪਟੜੀ ਦੇ ਮੈਂ ਲੁਕਾ, ਜੇ ਨੇੜੇ ਆਇਆ ਨਾ ਜ਼ਿਆਦਾ ਜਿਹਾ ਮੈਂ ਕੁੜੀਆਂ ਲੁਕਾ ਤੀ ਦੂਰੋਂ ਪਰੋਂ। ਉਹ ਮੈਂ ਕਿਹਾ ਲਓ ਜੀ ਤੁਹਾਡੀ ਮਾਨ ਤੇ ਉਹ ਕੁੜੀਆਂ ਆ ਗਈਆਂ ਪਰ ਪਾਕਿਸਤਾਨ, ਉਹਨਾਂ ਤੋਂ ਬਾਅਦ ਦੀਆਂ ਬਦਲ ਗਏ ਕੌਮਾਂ ਹੀ ਬਦਲ ਗਏ। ਅੱਛਾ ਉਹ ਮੇਰੇ ਨਾਲ ਇੱਕ ਵਾਕਿਆ ਗੁਜ਼ਰਿਆ ਇੱਥੇ ਨਰਵਾਲ ਦੇ ਕੋਲ। ਅੱਛਾ ਮੈਨੂੰ ਲੱਗਾ ਪਤਾ ਮੇਰੇ ਫੁੱਫੀ ਦੇ ਪੁੱਤਰ ਭਰਾ ਸਨ, ਇੱਕ ਭੈਣ ਸੀ ਉਹ ਮਰ ਗਏ। ਅੱਛਾ ਤੇ ਉਹਨਾਂ ਨੂੰ ਪੁੱਤਰਾਂ ਕੇ ਜਾ ਕੇ ਮਿਲਿਆ ਮੈਂ, ਉਹਨਾਂ ਪਛਾਣਿਆ ਹੀ ਨਾ। ਉਹ ਮੈਂ ਪੁੱਛ ਬੈਠਿਆ ਮੈਂ ਫਲਾਣੀ ਸ਼ੇਖ ਦਾ ਘਰ ਕਿਹੜਾ। ਅੱਛਾ ਉਹ ਮੇਰੇ ਗਲ ਪੈ ਗਏ। ਅੱਛਾ ਤੁਸੀਂ ਸ਼ੇਖ ਕਿਉਂ ਗਿਆ? ਅੱਛਾ ਹੁਣ ਮੈਂ ਤਾਂ ਉਹਨਾਂ ਦੀ ਬਜ਼ਾਰੀ ਦਾ ਕਾਫੀ ਜਾਣਦਾ ਸੀ। ਅੱਛਾ ਉਹ ਮਾਂ ਹੀ ਬਦਲ ਗਏ। ਅੱਛਾ ਅਸੀਂ ਭੱਠੀ ਹੈ। ਅੱਛਾ ਚਲੋ ਠੀਕ ਆ ਭੱਠੀ ਹੋ ਹੁਣ ਮਿਲਿਆ ਗਿਆ। ਤੇ ਉਹਨਾਂ ਦੀ ਰਿਸ਼ਤੇਦਾਰੀ ਤੱਕ ਮੈਂ ਕਾਫੀ ਜਾਣਦਾ ਸੀ। ਅੱਛਾ ਤੇ ਸਾਰੇ ਸ਼ੇਖ ਭਰਾਈ ਸਨ ਤੇ ਉਹ ਭੱਠੀ ਮੰਨ ਗਏ। ਅੱਛਾ ਮੈਂ ਫਿਰ ਨਹੀਂ ਫੋਲੋ ਨਹੀਂ ਫੋਲਿਆ, ਬਲਕਿ ਰੋਜ਼ਾ ਰੱਖਿਆ ਸੀ ਮੈਂ, ਉਹ ਰੋਜ਼ਾ ਮੈਨੇ ਉਹ ਪਾਣੀ ਲੈ ਕੇ ਪਾਉਣਾ, ਮੈਂ ਕਿਹਾ ਮੈਂ ਪਾਣੀ ਮੈਂ ਰੋਜ਼ਾ ਨਹੀਂ ਨਹਾਉਣੇ ਕਿ ਮੈਂ ਚਲਾ ਹੁਣ ਨਹੀਂ ਕਰੀ ਗਿਆ ਉਹਨਾਂ ਕੋਲ ਮਿਲਣ। ਕੋਈ ਜਿਹਨਾਂ ਨੂੰ ਮਿਲਣਾ ਸੀ ਮਰ ਗਏ, ਭਰਾ ਸਨ ਦੋ ਵੀ ਮਰ ਗਏ, ਫੁੱਫੀ ਧੀ ਸੀ ਉਹ ਵੀ ਮਰ ਗਈ। ਸ਼ਕਰਗੜੋਂ ਫਿਰ ਹੁਣ ਹੁਣ ਲਾਹੌਰ ਬੈਠੇ ਹੋ? ਲਾਹੌਰ ਬੈਠੇ ਹਾਂ। ਅੱਛਾ ਸ਼ਕਰਗੜ ਉਹ ਜੋ ਪਿੰਡਾਂ 'ਚ ਲਾ ਲਾ ਕੋਈ ਹਾਜ਼ਰ ਹੈ, ਕਮਾਈ ਕਰਕੇ ਦਿਹਾੜੀਆਂ ਲਾ ਕੇ ਲਾਹੌਰੋਂ ਤੇ ਜਾਣਾ, ਖਰਚਾ ਦੇਣਾ, ਘਰ ਲੱਕੜੇ ਕੋਈ ਬਾਲਣੇ ਕੋਈ। ਮੈਂ ਆਪਣਾ ਮੇਰੀ ਸ਼ਾਦੀ ਕਰਾ ਦੀ ਮੇਰੇ ਬਾਪ ਨੇ, ਮੈਂ ਚੁੱਕਿਆ ਸਮਾਨ ਦਾ ਲਾਹੌਰ ਆ। ਅੱਛਾ ਉਹਦੇ ਦਾ ਲਾਹੌਰ। ਅੱਛਾ ਬਾਕੀ ਉਹ ਜਿਹੜੇ ਮੰਜ਼ਰ ਦੇਖਿਆ ਨਾ ਮੈਂ, ਨਹੀਂ ਤੇ ਉੱਥੇ ਕਦੀ ਖਾਬ ਦੇ ਵਿੱਚ ਪਿੰਡ ਦਿਸਿਆ ਜੇ ਦੁਬਾਰਾ? ਕਦੀ ਖਾਬ 'ਚ ਕਦੀ ਪਿੰਡ ਵੇਖਿਆ ਜੇ ਆਪਣਾ ਜਿੱਥੇ ਤੁਹਾਡਾ ਜਿਹੜਾ ਜੰਮਣ ਭੋਵੇਂ ਤੁਹਾਡਾ? ਰੋਟੀ ਦੇ ਡੰਗਰ ਜਾ ਕੇ ਕੰਮ ਕਰਕੇ 6 ਸਾਲ ਆਇਆ ਤੇ ਹੁਣ ਮੈਂ ਮੇਰਾ ਦਿਲ ਹੀ ਨੀ ਕਰਦਾ। ਜੇ ਅੱਜ ਅਸੀਂ ਤੁਹਾਡੀ ਰਿਕਾਰਡਿੰਗ ਕਰਨੇ ਪਏ ਆ, ਅੱਛਾ ਜੇ ਅੱਜ ਤੁਹਾਡੇ ਜਿਹੜੇ ਦੋਸਤ ਹਨ ਜਿਨ੍ਹਾਂ ਤੁਹਾਡੀ ਜਾਨ ਬਚਾਈ ਸੀ ਜੀ, ਉਹ ਜਾਂ ਉਹਨਾਂ ਦੇ ਪੁੱਤਰ ਜਾਂ ਪੋਤਰੇ ਉਹਨਾਂ ਆਪਣੇ ਵੱਡਿਆਂ ਕੋਲੋਂ ਇਹ ਗੱਲ ਸੁਣੀ ਹੋਵੇ ਸਾਰੀ ਕਿ ਅਸਾਂ ਇੱਕ ਮੁਸਲੇ ਦੀ ਜਾਨ ਬਚਾਈ ਸੀ, ਉਹ ਸੁਣਨ ਤੇ ਉਹ ਤੁਹਾਨੂੰ ਇੱਥੇ ਮਿਲਣ ਆਉਣ ਤੇ ਤੁਹਾਨੂੰ ਕੈਸਾ ਲੱਗੇਗਾ? ਜੇ ਕਹਿਣ ਕਿ ਅਸਾਂ ਇਹਨਾਂ ਬਜ਼ੁਰਗਾਂ ਨੂੰ ਮਿਲਣਾ? ਉਹਨਾਂ ਨੇ ਆਸ ਹੈ ਉਹ ਗਰੀਬ ਆਦਮੀ ਸੀ ਸਾਰੇ। ਅੱਛਾ ਉਹ ਗਰੀਬ ਸਨ ਸਾਰੇ, ਗਰੀਬ ਸਨ। ਅੱਛਾ ਪਿੰਡ ਦੇ ਰਹਿਣ ਵਾਲੇ। ਅੱਛਾ ਜੇ ਅੱਜ ਉਹਨਾਂ ਦੇ ਕੋਈ ਬੱਚਿਆਂ 'ਚ ਕੋਈ ਪੜ੍ਹ ਲਿਖ ਕੇ ਵੱਡਾ ਬੰਦਾ ਬਣ ਗਿਆ ਮਿਲਣਾ ਚਾਹੇ ਤੇ ਤੁਹਾਨੂੰ ਖੁਸ਼ੀ ਹੋਏਗੀ ਕਿ ਇਹ ਇਹਨਾਂ ਦੇ ਅੱਬਾ ਮੇਰਾ ਜਾਨੂ ਸੀ, ਉਹਨੇ ਮੇਰੀ ਜ਼ਿੰਦਗੀ ਬਚਾਈ ਸੀ? ਦਿਲ ਹੀ ਨਹੀਂ ਮਰਦਾ ਮੇਰਾ ਉਧਰ ਦਾ ਦਿਲ ਹੀ ਨਹੀਂ। ਅੱਛਾ ਬਲਕਿ ਬਾਬੂ ਜਿਹੜੇ ਫੜਿਆ ਗਿਆ ਬਨੈਣ ਸੀ ਗੱਲ ਪਾਈ ਜੇ ਇੰਨਾ ਕੱਚਾ ਸੀ, ਉਹ ਤੋੜ ਲਾਹੌਰ ਦਾ ਕਾਇਆ। ਅੱਛਾ ਕੱਪੜੇ ਵੀ ਨਹੀਂ ਮੇਰੇ ਗੱਲ ਪਾਉਣ, ਬਸ ਫਿਰ ਉੱਥੋਂ। ਪਰ ਉਹ ਮੁੰਡੇ ਨਹੀਂ ਤੁਹਾਡੇ ਜ਼ਿਹਨ ਚੋਂ ਨਿਕਲੇ ਜਿਨ੍ਹਾਂ ਤੁਹਾਨੂੰ ਬਚਾਇਆ ਸੀ? ਉਹ ਮੈਨੂੰ ਯਾਦ ਨਹੀਂ, ਰੱਬ ਨੇ ਉਹਨਾਂ ਦੇ ਜ਼ਿਹਨ 'ਚ ਗੱਲ ਪਾ ਦਿੱਤੀ। ਉਹ ਫਿਰ ਇੱਕ ਭਰਾ ਸੀ ਮੇਰਾ, ਉਹ ਦੂਰ ਰਹਿੰਦਾ ਸੀ ਮੇਰੇ ਕੋਲ, ਮੈਂ ਬਚਪਨ ਸੀ। ਅੱਛਾ ਤੇ ਉਹ ਆਉਂਦੇ ਆਉਂਦੇ ਨਿਕਲ ਗਿਆ, ਉਹ ਜਾ ਵੜਿਆ ਕਰਾਚੀ। ਅੱਛਾ ਉਹਨੂੰ ਮੈਂ ਖੁਦ ਲਿਆ ਜਾ ਕੇ ਸਿੰਧ ਵਿੱਚੋਂ। ਅੱਛਾ ਉਹ ਸਿੰਧ ਵਿੱਚੋਂ ਲੰਬਾ ਦੇ ਲੇ ਤੇ ਉਹ ਫਿਰ ਕਹਿੰਦਾ ਹੁਣ ਤੂੰ ਅੱਗੇ ਨਿਕਲ ਗਿਆ ਸੀ, ਹੁਣ ਮੈਂ ਤੈਨੂੰ ਨਿਕਲ ਨਹੀਂ ਜਾਣਾ। ਅੱਛਾ ਬੜਾ ਰੋ ਗਏ ਗੱਲ ਦਾ, ਮੇਰਾ ਯੁਵਾਈ ਸ਼ੁਰੂ ਕਰ ਲਈ ਇੱਥੇ ਪਾਕਿਸਤਾਨ। ਹਾਂ ਪਾਕਿਸਤਾਨ ਦੇ ਹੈਦਰਾਬਾਦ ਸਿੰਧ। ਅੱਛਾ ਉੱਥੋਂ ਉੱਠ ਗਏ ਨਾ ਤੇ ਸਿੰਧ ਚਲਾ ਗਏ ਅਸੀਂ ਸ਼ਕਰਗੜੋਂ ਉੱਠ ਕੇ।
ਆਹੋ ਸ਼ੁਕਰ ਅੱਛਾ ਜਦੋਂ ਬਦਵਾਲ ਪੈਣ ਲੱਗਦਾ ਹੀ ਅੱਛਾ ਤੇ ਉੱਥੋਂ ਉਹ ਲੱਭਿਆ ਲੱਭ ਕੇ ਫਿਰ ਅਸੀਂ ਵਾਹੀ ਸ਼ੁਰੂ ਕਰ ਲਈ ਮਾਂ ਪਿਓ ਮੇਰੇ ਇੱਥੇ ਸਨ ਮਾਂ ਮਦੇਹੀ ਤੇ ਉਹ ਅਸੀਂ ਵਾਹੀ ਸ਼ੁਰੂ ਕਰ ਲਈ ਚੰਗਾ ਕੰਮ ਲੈਣਾ ਸਾਡੀ ਮਾਂ ਫੜ ਲਈ ਅੱਛਾ ਬੜਾ ਅੱਛਾ ਕੰਮ 17-18 ਸੌ ਮਣ ਮਿਲ ਕੋਲ ਸੀ ਕਮਾ ਦੀ ਯੋਗ ਬਣਾਈ ਸੀ ਸਹੀ ਹੈ ਤੇ 17-18 ਸੌ ਮਣ ਕਿੱਲੇ ਦਾ ਕਮਾ ਕਰਨਾ ਮਾਮੂਲੀ ਗੱਲ ਨਹੀਂ ਸਹੀ ਹੈ ਹਾਂ ਇਹਦਾ ਕਮਾਲ ਨਿਕਲ ਮਗਰ ਜਦੋਂ ਉੱਥੋਂ ਫਿਰ ਭੱਠੋ ਨਾ ਨਸਾਇਆ ਉਦੋਂ ਅੱਗ ਫੂਕੀ ਹੈ ਉਦੋਂ ਫਿਰ ਪੱਲੇ ਕੁਛ ਨਹੀਂ ਕੁਛ ਨਹੀਂ ਸਾਡੇ ਪਿੰਡ ਨੀ ਪਿਆ ਤੇ ਦੂਰੀਆਂ ਪਿੰਡਾਂ ਦੇ ਪਿਆ ਅੱਛਾ ਉਹ ਜਿਹਨਾਂ ਦੀ ਲੜਕੀ ਪਿੰਡ ਚਾਰ ਪੰਜ ਕਿੱਲੇ ਗੋਲੀਆਂ ਨਾਲ ਮਾਰੇ ਤੇ ਤੁਹਾਡੇ ਵਾਲਦ ਤੁਹਾਡੇ ਤੋਂ ਪਹਿਲਾਂ ਆ ਗਏ ਸਨ ਉਹ ਖੈਰ ਅਫੀਅਤ ਨਾਲ ਪਹੁੰਚ ਗਏ ਸਨ ਪਹਿਲੇ ਨਹੀਂ ਆਏ ਜਦੋਂ ਆਇਆ ਜਦਾ ਪਿਆ ਨਾ ਇਸ ਤੋਂ ਬਾਅਦ ਫਿਰ ਰਾਤ ਨੂੰ ਉੱਠ ਕੇ ਨਸੇ ਨੇ ਤੇ ਰਾਵੀ ਚੜ ਗਈ ਸੀ ਰਾਵੀ ਫਿਰ ਗਏ ਨਾ ਹੈ ਹੈਗਾ ਜੀ ਮਾਧੋਪੁਰ ਅੱਛਾ ਉੱਥੇ ਟੱਪ ਗਏ ਜੰਮੂ ਕਸ਼ਮੀਰ ਜੰਮੂ ਕਸ਼ਮੀਰ ਧੱਕੇ ਧੁੱਕੇ ਖਾਂਦੇ ਪਾਕਿਸਤਾਨ ਜਾ ਕੇ ਅੱਛਾ ਰਾਵੀਓ ਬਾਰ ਬਾਰ ਸਾਰਾ ਜੰਮੂ ਕਸ਼ਮੀਰ ਸੀ ਤੇ ਹੁਣ ਕਿੰਨੇ ਬੱਚੇ ਨੇ ਤੁਹਾਡੇ ਮੇਰਾ ਇੱਕ ਬੱਚਾ ਇੱਕ ਬੱਚਾ ਹਾਂ ਤੇ ਪੰਜ ਬੱਚੀਆਂ ਨੇ ਅੱਛਾ ਪੰਜੇ ਵਿਆਹ ਤੀਆਂ ਨੇ ਮੁੰਡਾ ਅੱਛਾ ਅੱਛਾ ਉਹ ਚਲਾਉਂਦਾ ਰਕਸ਼ਾ ਚਲਾਉਂਦਾ ਗੁਜ਼ਾਰਾ ਕਰੀ ਫਿਰਨੇ ਅੱਗੇ ਮੈਂ ਵੀ ਅੱਗੇ ਦੋ ਜਣੇ ਨਾ ਹੀ ਮੁੰਡਾ ਵੀ ਕਰਦਾ ਸੀ ਮੈਂ ਵੀ ਕਰਦਾ ਮੈਂ ਫਿਰ ਐਕਸੀਡੈਂਟ ਨਾਲ ਰਹਿ ਗਿਆ ਚਾਰ ਸਾਲ ਹੋ ਗਏ ਐਕਸੀਡੈਂਟ ਚਾਰ ਸਾਲ ਹੋ ਗਏ ਨਾ ਐਕਸੀਡੈਂਟ ਚਲੋ ਬਜ਼ੁਰਗੋ ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਰੱਬ ਰੱਖ